कबीर कोठी कोठी जोड़े
कभी जो लाख करो जरे लाख करो चलती बार ना कछ मिलिया चलती बार ना कछ Ah.
मौला मेरी बहार कंचन बाहर कंचन नेत्र पुतावे खप खप मरे
संतोख। बिना संतोख नहीं को राज्य, त्रिपुत नायाव जिशना बिरले ही की बुझी है। कृष्णा बिरले ही की बुझी है, कोट जोरे कोट जोरे लाख करो कोट जोरे लाख करो रे मन न हो रे मन न हो रे परे परे ही गोलू जी है। परे परे ही कलू जी है, जोरे लाख करोड़ बाबा कबीर जी दा बड़ा अनोखा जिहा सवाल, बड़ा गंभीर जिहा सब्जेक्ट रख दिता ने। जिते एक श्लोक होंदा ना पर पिछले लगातार कुछ समय तो देख रहा एक दे सामने दूजा रखते आए ने, दूजा ना होवे परख नहीं होती, दूजा ना होवे पछाण नहीं होती, दूजा ना होवे चेतनता ही नहीं जागती, क्योंकि विचार लई दूजा चाहिदा है। मैं एक बार कीती सी मनुख इको रस्ते ते तुरिया जांदा होवे चेतनता कमजोर पै जाती है, नींद आने लग पैंदी है ड्राइविंग विच भी, ते जे घड़ी घड़ी पिछों उसनू सोचना पै फिर चो रस्ता आ रहा है कि ते अगे न लंघ जा मेरा रस्ता केड़ा है। मत समझियो दुरस्ता चुरस्ता मनुख लई एक उलझन ही है, नहीं उनकी चेतनता जगाने का एक साधन भी है। हर दुख हर परेशानी मनुख की चेतनता जगाउंदी है। जे सिर्फ सुख होवे जीवन विच चेतनता अवेसली हो जाती है। एहो कारण है सतगुरु ने आमो सामने दो सब्जेक्ट रखने का सुभाव बनाया। चंगियाई की है बुराई की है, सच की है झूठ की है, नेकी की है बदी की है, अपना कौन है बेगाना कौन है, मित्रता किस नाल है दुश्मन कौन है। जे दुश्मन होएगा तो दुश्मन कोलों
ਬਚਣ ਲਈ ਚੇਤਨਤਾ ਜਾਗੇਗੀ। ਜਿਸ ਮਨੁੱਖ ਦਾ ਜ਼ਿੰਦਗੀ ਵਿੱਚ ਜੀਵਨ ਵਿੱਚ ਕੋਈ ਦੁਸ਼ਮਣੀ ਨਹੀਂ, ਔਕੜ ਹੀ ਕੋਈ ਨਹੀਂ, ਉਹਦੀ ਉਹਦੀ ਚੇਤਨਤਾ ਅਵੇਸਲੀ ਹੋ ਜਾਂਦੀ ਹੈ। ਹੁਣ ਇੱਥੇ ਅੱਜ ਦੇ ਬਾਬਾ ਕਬੀਰ ਜੀ ਦੇ ਸਲੋਕ ਜਿਹੜੇ ਦੋ ਨੇ, ਇਹਨੂੰ ਅਸੀਂ ਬੜੀ ਗੰਭੀਰਤਾ ਨਾਲ ਜ਼ਰਾ ਸਮਝਣਾ ਹੈ। ਪਹਿਲਾ ਹੈ ਦੁਨੀਆਦਾਰੀ ਦੀ ਅਮੀਰੀ, ਧਨ ਦੌਲਤ। ਅਸੀਂ ਅਕਸਰ ਧਰਮ ਸਥਾਨਾਂ 'ਤੇ ਸਤਸੰਗ ਵਿੱਚ ਗੁਰਮਤਿ ਦੀਆਂ ਵਿਚਾਰਾਂ ਵਿੱਚ ਦੌਲਤ ਨੂੰ ਮਾੜਾ ਆਖ ਆਖ ਨਿੰਦਦੇ ਹਾਂ ਤੇ ਬਾਰ ਬਾਰ ਇਹੋ ਹੀ ਗੱਲ 'ਤੇ ਯਕੀਨ ਦਿਵਾਉਂਦੇ ਹਾਂ ਕਿ ਛੱਡ ਦੇ, ਤਿਆਗ ਦੇ। ਦੇਖਣਾ ਬਾਣੀ ਵਿੱਚੋਂ ਵੀ ਇਹ ਚੀਜ਼ਾਂ ਦਾ ਉਪਦੇਸ਼ ਹੈ, ਪਰ ਨਾਲ ਨਾਲ ਸਮਝਾਉਣਾ ਵੀ ਹੈ। ਮੈਂ ਇੱਕ ਵਾਰ ਕੀਤੀ ਸੀ, ਮੋਹ ਤੇ ਪ੍ਰੇਮ ਵਿੱਚ ਅੰਤਰ ਕੀ ਹੈ। ਹੁਣ ਮੋਹ ਤੇ ਪ੍ਰੇਮ ਦੋਨੋਂ ਹੀ ਲਗਾਓ ਨੇ, ਸਨੇਹ ਦਾ ਸਾਧਨ ਨੇ। ਮੋਹ ਨਾਲ ਵੀ ਮਨੁੱਖ ਕਿਸੇ ਨਾਲ ਜੁੜਦਾ ਹੈ ਤੇ ਪ੍ਰੇਮ ਨਾਲ ਵੀ ਜੁੜਦਾ ਹੈ, ਪਰ ਦੋਹਾਂ ਵਿੱਚ, ਦੋਹਾਂ ਦੀ ਵਰਤੋਂ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਪ੍ਰੇਮ ਜੋ ਹੈ ਉਹ ਸਮਰਪਣ ਸਿਖਾਉਂਦਾ ਹੈ, ਮੈਂ ਤੇਰਾ, ਸਭ ਕੁਛ ਤੇਰਾ ਹੈ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ। ਜਦੋਂ ਮੈਂ ਤੇਰੇ ਕੋਲ ਜਾਵਾਂਗਾ ਤੇ ਤਦ ਵੀ ਮਿਲਾਂਗਾ, ਜਦੋਂ ਤੈਨੂੰ ਮੈਂ ਆਪਣੇ ਕੋਲ ਬੁਲਾਵਾਂਗਾ ਤਦ ਵੀ ਮਿਲਾਂਗਾ। ਮਿਲਣ ਦੇ ਤਾਂ ਦੋਨੋਂ ਹੀ ਸਾਧਨ ਨੇ, ਭਾਵੇਂ ਮੈਂ ਜਾਵਾਂ ਤੇ ਭਾਵੇਂ ਤੈਨੂੰ ਬੁਲਾਵਾਂ, ਪਰ ਇੱਕ ਅੰਤਰ ਹੈ। ਜਦੋਂ ਮੈਂ ਜਾਣਨਾ ਉਹਦੇ ਵਿੱਚ ਨਿਮਰਤਾ ਹੈ, ਸਮਰਪਣ। ਜਦੋਂ ਮੈਂ ਕਹਿਣਾ ਨਹੀਂ ਤੂੰ ਆ ਤਾਂ ਉਹਦੇ ਵਿੱਚ ਹੋਂ ਹੈ। ਹਾਲਾਂਕਿ ਮਿਲਣ ਦੇ ਦੋਨੋਂ ਸਾਧਨ ਨੇ। ਇਸੇ ਤਰ੍ਹਾਂ ਸਮਾਜ ਵਿੱਚ ਦੌਲਤ ਨੂੰ ਸੰਭਾਲਣਾ, ਕਮਾਉਣਾ ਗੁਣਾ ਨਹੀਂ, ਗੁਣਾ ਨਹੀਂ, ਉਹਦਾ ਦੂਜਾ ਪੱਖ ਸਮਝਣਾ। ਹੁਣ ਜ਼ਰਾ ਮੈਂ ਇਸ ਸਲੋਕ ਨੂੰ ਦੁਬਾਰਾ ਪੜ੍ਹ ਲਓ, ਫਿਰ ਅੱਗੇ ਚੱਲੀਏ। ਬਾਬਾ ਕਬੀਰ ਕਹਿ ਰਹੇ ਨੇ, ਕਬੀਰ ਕੌਡੀ ਕੌਡੀ ਜੋੜ ਕੇ ਜੋੜ ਲੱਖ ਕਰੋੜ, ਦੁਨੀਆਵੀ ਦੌਲਤ। ਹਾਲਾਂਕਿ ਗੁਰੂ ਨੇ ਜੋ ਮੈਂ ਹੁਣ ਅਰਜ਼ ਕੀਤੀ ਵੀ ਇੱਕ ਪੱਖ ਨਹੀਂ, ਦੋਨੋਂ ਪੱਖ ਸਾਹਮਣੇ ਰੱਖੇ ਨੇ ਕਿ ਮਨੁੱਖ ਨੂੰ ਦੁਨਿਆਵੀ ਦੌਲਤ ਨਹੀਂ ਚਾਹੀਦੀ, ਗਰੀਬ ਹੋਣਾ ਚਾਹੀਦਾ, ਇਹਦੇ ਕੋਲ ਧਨ ਨਹੀਂ ਹੋਣਾ ਚਾਹੀਦਾ। ਪਿਛਲੇ ਦਿਨਾਂ ਵਿੱਚ ਹੀ ਇੱਕ ਲਾਈਨ ਆਈ ਸੀ ਕਿ ਧਨ ਨਾਲ ਹੀ ਸਾਰਾ ਰਿਸ਼ਤਾ ਹੈ, ਦਾਰਾ ਮੀਤ ਪੂਤ ਸੰਬੰਧੀ ਸਗਰੇ ਧਨ ਸਿਉਂ ਲੱਗੇ। ਇਹ ਸਾਰਾ ਰਿਸ਼ਤਾ ਹੀ ਧਨ ਨਾਲ ਹੈ। ਜਬ ਹੀ ਨਿਰਧਨ ਦੇਖਿਓ ਨਰਕੋ, ਭਾਵੇਂ
दारा औरत पुत्र रिश्तेदार संबंधी जिन्ने ने वो वेखते ने ये दौलतवंद है तुहाडे नेड़े होके बहिंदे ने स्नेह भी करते तुहानू गया नू जीव आया भी आखते ने पर जिस दिन देखन के इंदे कोल कुछ नहीं गरीब है कुछ नहीं रहा जदों आवेगा कुछ मंगेगा ही ये तो मेरे कोल आया है ता मदद लेनी ही आया है। बाबा रामदास जी ने भी एक थां ते बड़ी खूबसूरत गल आखी कहन लगे है मेरे रब मैं भी बड़ा गरीब सां हुण इत्थे दो गरीबियां दा ते दो दौर दा धन दा संबंध आ गया। कहन लगे मैं भी बड़ा गरीब सां जदों कोई दुनियावी तौर ते मेरी गरीबी नूं वेखदा सी ते ठट्ठा करके भाव हस के कोलों लंघ जांदा सी रोटी पकदी नहीं वड्डा भगत बणिया फिरदा है। बाबा रामदास जी ने आखिया दारिद देख सब को हसा है सब कोई मेरा हासा करता सी मजाक उड़ाता सी ऐसी दशा हमारी मेरी तो हालत ऐसी इनी गरीबी सी टुटियां जुतियां गंढन वाला दारिद तो देख सब को हसै ऐसी दशा हमारी हुण भावे किसी ने देखिया नहीं देखिया पर मन विच एक लोगों के ख्याल आ गया भी जे रामदास तो भगत है तो जे भगत की रहमत हो जाए जे भगत की सेवा करो तो सानू दौलत मिल जाएगी इनके कोल भावे है कि नहीं। हुण जदों दा उन्हां नूं पता लगा ना अष्ट दशा सिद्ध करता लै नवनिधियां 18 सिद्धियां दे हाथ थले ने उदों दे मेरे नेड़े टुक टुक आके सलाम कर मत्थे टेकन लग पए कहन लगे तू जानत मैं किछ नहीं अष्ट दशा सिद्ध करता लै सब कृपा तुम्हारी तू जानत मैं किछ नहीं तू ते जानना मैं कुछ नहीं मैं ता गरीब दा गरीब ही हाँ ओ दौलत जेड़ी दौलत पिछे ओ मेरे तो दूर होए सन ते जिस दौलत पिछे ओ मेरे नेड़े आ रहे ने ओ ते मेरे कोल हुण भी कोई नहीं तू जानत मैं किछ नहीं। सवाल ये आ गया कि वह दौलत वह है जिंदे करके ही संबंधी पुत्र इस्त्री भैन भरा मित्र नेड़े हो बहते दारा मीत पूत संबंधी सगरे धन स्यों लागे ताकि जब ही निर्धन देखियो नरको इन्ना मतलब धन नहीं होना चाहिए। बाबा कबीर जी का ही शब्द है कहते ने निर्धन आदर कोई ना दे जिंदे कोल दौलत नहीं गरीब है उन्नू कोई मान सम्मान नहीं दिंदा। बाबा कबीर जी कहते निर्धन आदर कोई ना दे लाख जतन करे लखां यतन करे भी मैं भला अपने समाज विच अपनी सोसाइटी विच इज्जत मान सम्मान नाल बैठा गया नूं कोई पानी नहीं पुछदा गरीब है कुछ लैण ही आया होवेगा। बाबा कबीर कहते निर्धन आदर गोए कोई ना दे लाख यतन करे लखां यतन करे वह चित ना धरे वह कोशिशां भी करता भी किसी तरह मेरी इस सोसाइटी विच थां बन जाए सेवा भाव दिखांदा है पर कोई उनकी सेवा भावनी भी चेते च नहीं रखता अपनी लोड़ ली करता है लाख जतन करे वो चित ना धरे। कहन लगे जो सरदन निर्धन के जाए
दिया आदर दिया बिठाए। जे कोई अमीर आदमी किसी गरीब दे घर चला जाए उन्हूं चाह चढ़ जाता है, कहिंदा कीड़ी दे घर नारायण आ गया, तू मेरे घर किवें आया, उनके पैर जमीन ते नहीं लगते। ते जो निर्धन सरदन के जाए, जे कोई गरीब आदमी किसे अमीर दे घर चला जाए, आगे बैठा पीठ फिराए, वो मुंह ही मोड़ लैंदा, वो कहिंदा नहीं इनू टाल दिओ, कर बच्चियां नू परिवार नू नौकर नू आखदा इनू बाहरों ही टाल दे, कुछ मंगन ही आया होवेगा। कहिंदा मतलब धन चाहिदा है, क्योंकि मैं दोनों पक्ष बाबा कबीर जी का श्लोक आया उनके च रखना चाहना। कहिंदा मतलब धन चाहिदा है, जिसदिन मान कोई नहीं सन्मान कोई नहीं, दौलत बिना मित्र भी मित्र नहीं रहते, परिवार भी परिवार नहीं रहता। पर मसला ए है, हुण जरा फिर दोबारा उस श्लोक पढ़ो। कभी कौड़ी कौड़ी जोड़ के जोरे लाख करो, पर धनवान होने लई कौड़ी कौड़ी जोड़नी पैंदी है, उद्यम दी लोड़ है, मशक्कत दी लोड़ है। और इत्थे दो श्लोकां विच दो धन दा वक्खरे वक्खरे धन दा जिक्र कीता ने, पर एक ख्याल करियो धन भावे नाम का हो भी धन है। गुरु ने बाणी अंदर जिथे इस दौलत धन आख्या उथे उस दौलत भी धन आख्या। माई मैं धन पायो हर नाम, माई मैं धन पायो हर नाम, मन मेरो धावन ते छूटे हो। और मैं अमीर हो गया और मैं दर दर ते नहीं भटकदा, मैं अपनी चैन दी जिंदगी बिता रहा, विश्राम विच हां। भाई मैं धन पायो हर नाम, मन मेरो धावन ते छूटे हो, दौड़ खत्म हो गई, कर बैठो विश्राम, निश्चिंत हो गया, हुण मेरे कोई थोड़े नहीं, किंदे लई मैं दर दर भटकना है, वो भी धन है। ते इधरों जेड़ा साड़ी निगाह विच आम जीवन विच काम आउण वाला असी धन इकट्ठा करने हैं, ये भी धन है, इंदे बिना भी गुजारा नहीं, क्योंकि मित्र मित्र ज्यादा दुनिया छड़ देवे। और ऐसा होया संसार अंदर दो फिरके बन गए, एक गृही एक जोगी। वो लोग जेड़ा इन्होंने घर छड़ दिता, कारोबार त्याग दिता, जंगलों में चले गए, परिवार छड़ दिता, क्योंकि परिवार ने ता ही जुड़ के रहना है, दौलत चाहिए, धन चाहिए, धन लई कौड़ी कौड़ी जोड़न का मसला उद्यम, मशक्कत चाहिए। एक ख्याल करो मशक्कत दोहां धन धना लई चाहिए, संसारिक धन भी जिन्हों मशक्कत करनी नहीं आती वह नहीं कमा सकता, वो तो फिर चोरी करेगा, चोरी भी कर दिया पता नहीं अगले कदम ते उस तो अगले कदम ते पहला भी गुआ बवे। जिन्हें कमा के अमीर होना है उन्हों तो मशक्कत करनी पैनी उस धन ले भी, तो कि अजीब गल है नाम धन कि सौखा है, उनके लिए भी मशक्कत करनी पैंती, आप रोज पढ़ने हैं। जिन
ਨੀ ਨਾਮ ਧਿਆ ਜਿਨੀ ਨਾਮ ਧਿਆ ਗਏ ਮਸ਼ਕਤ ਗਾਲ ਨਾਨਕ ਤੇ ਮੁਖ ਉਜਲੇ ਉਹਨਾਂ ਦੇ ਬਹੁ ਉਜਲੇ ਨੇ ਜਿਨ੍ਹਾਂ ਕੋਲ ਉਹ ਧਨ ਹੈ ਉਹ ਸੰਸਾਰ ਅੰਦਰ ਮੂੰਹ ਉਜਲਾ ਰੱਖਦੇ ਨੇ ਅਮੀਰ ਆਦਮੀ ਮੂੰਹ ਉਜਲਾ ਰੱਖਦਾ ਤੇ ਜਿਨ੍ਹਾਂ ਕੋਲ ਉਹ ਧਨ ਹੈ ਉਹ ਨਿਰੰਕਾਰ ਦੇ ਸਾਹਮਣੇ ਮੂੰਹ ਉਜਲਾ ਰੱਖਦੇ ਨੇ ਇਹਦਾ ਮਤਲਬ ਉਹ ਧਨ ਦੀ ਆਪਣੀ ਵੈਲਿਊ ਹੈ ਲੇਕਿਨ ਧਨ ਦੋਨੋਂ ਚਾਹੀਦੇ ਨੇ ਮਸਲਾ ਇਹ ਹੈ ਦੋਵਾਂ ਲਈ ਮਸ਼ਕਤ ਦੀ ਜ਼ਰੂਰਤ ਹੈ ਹੁਣ ਮਸਲਾ ਆ ਗਿਆ ਕਿ ਜਿੰਨੇ ਵੀ ਸੰਸਾਰਿਕ ਧਨ ਕਮਾਇਆ ਹੈ ਉਹਨੇ ਮਸ਼ਕਤ ਕਰ ਕੀਤੀ ਹੈ ਤੇ ਜਿੰਨੇ ਨਾਮ ਧਨ ਕਮਾਇਆ ਹੈ ਉਹਨੇ ਵੀ ਮਸ਼ਕਤ ਕੀਤੀ ਹੈ ਤ੍ਰਿਪਤ ਉਹਨੂੰ ਵੀ ਨਹੀਂ ਭੁੱਖ ਉਹਨੂੰ ਵੀ ਹੈ ਇਹ ਨਹੀਂ ਕਿ ਸੰਸਾਰਿਕ ਧਨ ਕਮਾਉਣ ਵਾਲੇ ਨੂੰ ਤ੍ਰਿਪਤੀ ਨਹੀਂ ਇਹਨੂੰ ਭੁੱਖ ਹੈ ਨਹੀਂ ਨਾਮ ਧਨ ਵਾਲੇ ਨੂੰ ਵੀ ਭੁੱਖ ਹੈ ਆਪਾਂ ਰੋਜ਼ ਪੜ੍ਹਨੇ ਆ ਸੱਚ ਨਾਮ ਕੀ ਲਾਗੈ ਭੁੱਖ ਉਹ ਵੀ ਭੁੱਖ ਲੱਗਦੀ ਹੈ ਉਹਦੇ ਲਈ ਵੀ ਭੋਜਨ ਚਾਹੀਦਾ ਸੱਚ ਨਾਮ ਕੀ ਲਾਗੈ ਭੁੱਖ ਉਦ ਭੁੱਖੇ ਖਾਏ ਉਸ ਭੁੱਖ ਦਾ ਭੋਜਨ ਖਾਵਾਂਗੇ ਦੁੱਖ ਚਲੇ ਜਾਣਗੇ ਇਸ ਭੁੱਖ ਦਾ ਭੋਜਨ ਖਾਧਿਆਂ ਤੇ ਜੇ ਮਿਕਦਾਰ ਦਾ ਪਤਾ ਨਾ ਹੋਇਆ ਕੋਈ ਅਣਗਹਿਲੀ ਹੋ ਗਈ ਤਾਂ ਬਿਮਾਰੀ ਵੀ ਪੈਦਾ ਹੋ ਸਕਦੀ ਦੁੱਖ ਵੀ ਪੈਦਾ ਹੋ ਸਕਦਾ ਪਰ ਜੇ ਤੈਨੂੰ ਸੱਚੇ ਨਾਮ ਦੀ ਭੁੱਖ ਲੱਗ ਜਾਏ ਉੱਥੇ ਵੀ ਤ੍ਰਿਪਤੀ ਲਈ ਭੋਜਨ ਚਾਹੀਦਾ ਉਹਨੇ ਬਾਣੀ ਅੰਦਰ ਰੱਖਿਆ ਕਹਿਣ ਲੱਗੇ ਹਰ ਨਾਮ ਹਮਾਰਾ ਭੋਜਨ ਹਰ ਨਾਮ ਹਮਾਰਾ ਭੋਜਨ ਛੱਤੀ ਪ੍ਰਕਾਰ ਜਿਤ ਖਾਈਏ ਹਮਕੋ ਤ੍ਰਿਪਤ ਭਈ ਉਧਰਲਾ ਵੀ ਭੋਜਨ ਹੈ ਇਧਰਲਾ ਵੀ ਭੋਜਨ ਉਹਦੀ ਵੀ ਭੁੱਖ ਲੱਗਦੀ ਹੈ ਉਹਦੀ ਵੀ ਭੁੱਖ ਲੱਗਦੀ ਹੈ ਉਹ ਵੀ ਮਸ਼ਕਤ ਨਾਲ ਮਿਲਦਾ ਇਹ ਵੀ ਮਸ਼ਕਤ ਨਾਲ ਮਿਲਦਾ ਮੈਂ ਦੋਨਾਂ ਦੀ ਬਰਾਬਰ ਕਿਉਂਕਿ ਦੋ ਸਲੋਕ ਨੇ ਦੋਵਾਂ ਨੂੰ ਬਰਾਬਰ ਰੱਖ ਕੇ ਦੋਨਾਂ ਚਾਰ ਉਹ ਵੀ ਮਸ਼ਕਤ ਨਾਲ ਮਿਲਦਾ ਇਹ ਵੀ ਮਸ਼ਕਤ ਨਾਲ ਮਿਲਦਾ ਹੈ ਪਰ ਇੱਕ ਖਿਆਲ ਕਰਿਓ ਅਗਲੀ ਇੱਕ ਹੋਰ ਗੱਲ ਵੀ ਮਿਲਦੀ ਹੈ ਜਿਹਦੇ ਤੋਂ ਅਗਲੇ ਸਲੋਕ ਦਾ ਰਿਸ਼ਤਾ ਬਣਦਾ ਉਹ ਗੱਲ ਸਮਝਣੀ ਜਦੋਂ ਮਨੁੱਖ ਧਨੀ ਹੋਣਾ ਚਾਹੁੰਦਾ ਹੈ ਨਾ ਉਦੋਂ ਧਨ ਨੂੰ ਲੁਕਾ ਲੁਕਾ ਰੱਖਦਾ ਲੁਕਾ ਲੁਕਾ ਰੱਖਦਾ ਜਿਹਨੂੰ ਧਨ ਦਾ ਦਿਖਾਵਾ ਜ਼ਿਆਦਾ ਹੋਵੇ ਲੁਕਾਉਣ ਦਾ ਸੁਭਾਅ ਨਾ ਹੋਵੇ ਸੰਭਾਲਦਾ ਉਹ ਕਦੀ ਵੀ ਅਮੀਰ ਨਹੀਂ ਹੋ ਸਕਦਾ ਭਾਵੇਂ ਉਹ ਇਹ ਦੌਲਤ ਹੈ ਭਾਵੇਂ ਉਹ ਦੌਲਤ ਹੈ ਹੁਣ ਤੁਸੀਂ ਇੱਥੇ ਲਿਆ ਕੇ ਅਗਲੇ ਸਲੋਕ ਨਾਲ ਜੋੜਿਓ ਅਮੀਰ ਹੋਣਾ ਹੋਵੇ ਕਿਸੇ ਸਿਆਣੇ ਨੇ ਆਖਿਆ ਨਾ ਖਾ ਕੇ ਮਨੁੱਖ ਪਹਿਲਵਾਨ ਨਹੀਂ ਬਣਦਾ ਪਚਾ ਕੇ ਬਣਦਾ ਹੈ ਜਿੰਨਾ ਖਾ ਲੈ ਉਹਦੇ ਨਾਲ ਥੋੜ੍ਹਾ ਭੈਣ ਪਚਿਆ ਹੀ ਨਾ ਹਜ਼ਮੀਨਾ ਹੋਵੇ ਖਾ ਕੇ ਮਨੁੱਖ ਬਲਵਾਨ ਨਹੀਂ ਬਣਦਾ ਪਚਾ ਕੇ ਬਣਦਾ ਹੈ ਉਹ ਕਹਿੰਦਾ ਕਮਾ ਕੇ ਮਨੁੱਖ ਧਨਵਾਨ ਨਹੀਂ ਬਣਦਾ ਬਚਾ ਕੇ ਬਣਦਾ ਹੈ ਲੋ ਬਚਾਉਣਾ ਕੀ ਹੈ ਕੌਡੀ ਕੌਡੀ ਜੋੜ ਕੇ ਆ ਜੋੜਨਾ
बचाना है। कोई दुनिया अंदर ऐसा मनुख जेड़ा धन नू संसारिक धन नू भी बचा नहीं सकता वो कभी धनवान नहीं बनता। अज का समा तो ऐसा है कि जिन्ना कोल नहीं उन्दे तो ज्यादा दिखावा है, भावे ब्याह शादियां ने भावे समाजिक कारोबार ने, मनुख अपनी चादर नालों ज्यादा पैर पसार के दिखाता है। वो कभी अमीर हो सकता है? वो तो कर्जा ही होगा। असि रोजाना देखने फेसबुक पर भी होर भी वैबसाइटा पर यह हालात साढ़े सामने ने। जेड़ा मनुख अपनी चादर अंदर अपनी कमाई नू सामने रख के उन्दे विच्चों बचांदा नहीं, लुका के नहीं रख सकता, ओ करजाई होएगा और औखे वेले परेशान होएगा, मोहताज होएगा। ये साड़ी आम रोजाना जिंदगी दी इस दौलत दी गल है। इसलिए उन्नू छुपा के रखन दी आदत होवे, ये है ना दौलत, दौलत बनदेगा, दिखावा ना होवे। कहन लगे कौड़ी कौड़ी जोड़े ते लखां करोड़ां जोड़ ले अमीर हो जाए। सिर्फ फर्क इन्ना उस दौलत नू भी कमाना पैंदा है, इसनू भी कमाना पैंदा है। ਜਿਹੜੇ ਦੋ ਸ਼ਲੋਕਾਂ ਵਿੱਚ ਵੱਖਰੀ ਵੱਖਰੀ ਹੈ, ਉਸ ਦੌਲਤ ਨੂੰ ਵੀ ਬਚਾਉਣਾ ਪੈਂਦਾ, ਇਸ ਨੂੰ ਵੀ ਛੁਪਾਉਣਾ ਪੈਂਦਾ, ਤਾਂ ਹੀ ਅਮੀਰ ਹੁੰਦਾ। ਦੋਹਾਂ ਲਈ ਉੱਦਮ ਚਾਹੀਦਾ, ਦੋਹਾਂ ਲਈ ਮੁਸ਼ਕਤ ਚਾਹੀਦੀ। ਹੁਣ ਫਰਕ ਤੇ ਸਿਰਫ ਇੰਨਾ ਹੈ ਨਾ, ਇਹ ਦੌਲਤ ਜਿਹੜੀ ਹੈ ਇੱਥੋਂ ਵਾਸਤੇ ਹੈ, ਇਹਨੇ ਨਾਲ ਨਹੀਂ ਜਾਣਾ, चलती बार ना कछ मिलियो, इन्हें तेरे तो बाद तेरे काम नहीं होना। जदों तक तेरा शरीर है उदों तक तू इन को काम ले सकना, मोहताज ना होवे, किसी का भिखारी ना बने, किसी अगे तेनू हाथ ना अड्डे पैन, कोई तेनू निर्धन आख के तेनू ठट्ठा हासा करके ना लंघ जाए, तेनू दौलत छुपा के रखन का सुभा होवे, तेरे को दौलत हो। क्योंकि सब तो वड्डी चीज़ इस संसार दे जीवन दी मेरे रब वल्लों एक इम्तिहान पा दिता गया है इनकी परख करन लई कि इनू अपने शरीरक मौत का पता ही कोई नहीं, मौत इन को छुपा के रखी गई। हुण जिहड़ी चीज़ छुपा के रखी गई है उनके लिए भी तो कुछ छुपा के रखना है। मैं कई बार कहना अज मैं पता हो कि मैं 10 साल 15 साल 5 साल 4 साल होर जीवना है, मैं उन्ना क्याफा करके अकाउंट करके तो दौलत रख लवा, बाकी वंड दें। तो जे पता ही ना हो क्या जाना क्यों मरेंगे, कैसा मरना होए, गुरबाणी है। हर गल का सवाल खड़ा हो, जिनी देर असी सवाल नहीं खड़ा कर तर्क नहीं करें उन्हें लभना कुछ नहीं, एक इम्तिहान है, एक टेस्ट है कि तू इस संसार विच किवें जीना है। तेरे को मौत छुपा के रखी गई है, इसलिए जीवन लिए जो कुछ तेनू चाहिए तेनू भी वह छुपा के रख लेना चाहिए है, खत्म ना कर। किछ खा जाए किछ तर जाइए जे बाहर दुनिया आई है, इस संसार की गल है, इथों की दौलत की गल है। कौड़ी कौड़ी जोर के जोड़े लख करोड़, पर एक ख्याल करी ये दौलत इथों की है, चलती बार ना कछ मिलियो। ये ना समझी भी तू इनू अपने तो बाद भी शरीर तो बाद भी नाल लै जाएगा, बिल्कुल नहीं। ਇੱਥੇ ਇੱਕ ਆਮ ਪ੍ਰਚਲਿਤ ਰਿਵਾਜ਼ ਦਾ ਜ਼ਿਕਰ ਕਰ ਦਿੱਤਾ ਨੇ, ਕਿਉਂਕਿ ਪੁਰਾਣੇ ਸਮੇਂ ਅੰਦਰ ਜਿਹੜੇ ਲੋਕ ਨੇ ਉਹ ਲੰਗੋਟੀ ਦੇ ਵਿੱਚ ਥਾਂ ਬਣੀ ਹੁੰਦੀ ਸੀ,
ਉਹਦੇ ਵਿੱਚ, ਕਿਉਂਕਿ ਜੇਬਾਂ ਚੋਰ ਕੱਟ ਲੈਂਦੇ ਸਨ ਰਸਤੇ 'ਚ, ਪਤਾ ਤਾਂ ਲੰਗੋਟੀ ਵਿੱਚ ਪੈਸਾ ਛੁਪਾ ਕੇ ਰੱਖਦੇ ਸਨ। ਅਤੇ ਰਿਵਾਜ਼ ਬਣ ਗਿਆ, ਜਦੋਂ ਕੋਈ ਮਰ ਜਾਂਦਾ ਸੀ ਕਹਿੰਦੇ ਸੀ ਇਹਦੀ ਲੰਗੋਟੀ ਤੋੜੋ। ਉਹ ਲੰਗੋਟੀ ਤੋੜਨ ਦਾ ਜਿਹੜਾ ਰਿਵਾਜ਼ ਸੀ ਇਸੇ ਲਈ ਸੀ ਕਰਦੇ, ਉਹਨੂੰ ਪਤਾ ਹੁੰਦਾ ਸੀ ਵੀ ਕੋਈ ਨਾ ਕੋਈ ਇਹਦੀ ਲੰਗੋਟੀ 'ਚ ਵੀ ਹੋਏਗਾ ਜ਼ਰੂਰ, ਉਹ ਵੀ ਨਾ ਰਹਿ ਜਾਏ। ਅਤੇ ਬਾਬਾ ਕਬੀਰ ਜੀ ਨੇ ਵੀ ਉਹੀ ਐਗਜ਼ਾਮਪਲ ਵਰਤੀ ਸਮਝਾਉਣ ਲਈ। ਕਹਿਣ ਲੱਗੇ ਕੌਡੀ ਕੌਡੀ ਜੋਰ ਕੇ ਜੋਰੇ ਲਾਹ ਕਰੋ, ਔਰ ਚਲਤੀ ਬਾਰ ਨਾ ਕੱਛ ਮਿਲਿਓ, ਲਈ ਲੰਗੋਟੀ ਤੋੜ ਨਹੀਂ ਹੈਗਾ, ਤੋੜ ਤੋੜ ਲਫ਼ਰ ਆ ਰਹੀ ਹੈ ਪਰ ਇਹਦਾ ਅਰਥ ਤੋੜ ਹੈ, ਲਈ ਲੰਗੋਟੀ ਤੋੜ, ਲੰਗੋਟੀ ਵੀ ਤੋੜ ਲਈ, ਤੋੜਨ ਦਰਵਾਜ਼ ਹੋ ਗਿਆ, ਤੋੜਨ ਦੀ ਮਰਿਆਦਾ ਹੋ ਗਈ। ਅਤੇ ਹੋਈ ਇਸ ਲਈ ਤਾਂ ਕਿ ਕੁਝ ਚੀਜ਼ ਇਹਦੀ ਲੰਗੋਟੀ ਵਿੱਚ ਨਾ ਰਹਿ ਜਾਏ, ਮਾਤੇ ਨੇ ਛੁਪਾ ਕੇ ਰੱਖੀ ਹੋਏ। ਬਾਬਾ ਕਬੀਰ ਜੀ ਨੇ ਆਖਿਆ ਨਹੀਂ, ਛੁਪਾ ਕੇ ਰੱਖੀ ਜ਼ਰੂਰ, ਪਰ ਤੈਨੂੰ ਪਤਾ ਹੋਵੇ ਵੀ ਇਹ ਤੇਰੇ ਤੋਂ ਬਾਅਦ ਤੇਰੇ ਨਾਲ ਨਹੀਂ ਜਾਣੀ। ਹੁਣ ਦੂਜਾ ਪੱਖ ਆ ਗਿਆ, ਅਗਲੇ ਸਰੋਪ ਵੱਲ ਵਧੋ। ਉਹਦੇ 'ਚ ਕਹਿੰਦੇ ਨੇ ਜਿਹੜੇ ਲੋਕ ਨਾਮ ਸਿਮਰਨ ਅਤੇ ਵੈਸ਼ਨਵ ਘਰ ਬਾਰ ਤਿਆਗੀ ਦੁਨੀਆਂ ਦੀ ਦੌਲਤ ਤੋਂ ਨਵੇਕਲੇ ਹੋ ਕੇ ਜੀਵਨ ਜਿਉਣਾ ਚਾਹੁੰਦੇ ਨੇ, ਉਹਨਾਂ ਲਈ ਵੀ ਇਹੋ ਨਿਯਮ ਨੇ। ਉਹਨਾਂ ਦੇ ਅੰਦਰ ਵੀ ਮਸ਼ਕਤ ਦਾ ਸ਼ਕਤੀ ਹੋਣੀ ਚਾਹੀਦੀ, ਉਹਨਾਂ ਦੇ ਅੰਦਰ ਵੀ ਛੁਪਾ ਕੇ ਰੱਖਣ ਦਾ ਸੁਭਾਅ ਹੋਣਾ ਚਾਹੀਦਾ। ਨਹੀਂ ਤਾਂ ਹੈ ਕਿ ਵੀ ਰਾਮ ਰਾਮ ਅੰਦਰ ਬਹਿ ਕੇ ਵਾਹਿਗੁਰੂ ਵਾਹਿਗੁਰੂ ਅੰਦਰ ਬਹਿ ਕੇ ਕਰਨ ਦੀ ਥਾਂ ਲਾਊਡ ਸਪੀਕਰ ਲਾ ਲੈਂਦਾ, ਕਹਿੰਦਾ ਦੁਨੀਆਂ ਨੂੰ ਪਤਾ ਲੱਗੇ ਮੈਂ ਵੀ ਦੌਲਤਵੰਦ ਹਾਂ। ਜਿਹੜਾ ਦਿਖਾਵਾ ਹੈ ਨਾ, ਭਾਵੇਂ ਉਹ ਸੰਸਾਰਿਕ ਦੌਲਤ ਦਾ ਹੋਵੇ ਅਤੇ ਭਾਵੇਂ ਉਹ ਨਾਮ ਧਨ ਦੀ ਦੌਲਤ ਦਾ ਹੋਵੇ, ਉਹ ਦੋਨੋਂ ਮਨੁੱਖ ਨੂੰ ਗਰੀਬ ਕਰ ਦਿੰਦੇ ਨੇ, ਉਹਦੇ ਪੱਲੇ ਕੁਛ ਨਹੀਂ ਛੱਡਦੇ। ਅੱਜ ਕੀ ਹੈ, ਦੋਨੋਂ ਹੀ ਚੀਜ਼ਾਂ ਸਾਡੇ ਵਿੱਚ ਜ਼ਿਆਦਾ ਨੇ ਆ ਗਈ। ਸੰਸਾਰਿਕ ਦੌਲਤ ਦਾ ਵੀ ਅਸੀਂ ਦਿਖਾਵਾ ਜ਼ਿਆਦਾ ਕਰ, ਅੱਜ ਦਾ ਸਮਾਜ ਸੰਸਾਰਿਕ ਦੌਲਤ ਦਾ ਵੀ ਦਿਖਾਵਾ ਜ਼ਿਆਦਾ ਕਰ ਰਿਹਾ, ਛੁਪਾ ਕੇ ਰੱਖਣ ਦਾ ਇਹਨੂੰ ਸੁਭਾਅ ਹੀ ਨਹੀਂ। ਹਾਲਾਂਕਿ ਔਖੇ ਪੁਰਾਣੇ ਜ਼ਮਾਨੇ ਵਾਲੇ ਕਿਉਂ ਕਹਿੰਦੇ ਦੱਸਣ, ਕੁਝ ਸੰਭਾਲ ਕੇ ਰੱਖ ਲੈ ਔਖੇ ਵੇਲੇ ਕੰਮ ਆਏਗਾ। ਉਹ ਬੋਲਿਆ ਬੁਢੇਪੇ ਨਾਲੋਂ ਹੋਰ ਔਖਾ ਵੇਲਾ ਕਿਹੜਾ ਹੈ, ਬੁਢੇਪਾ ਸਭ ਤੋਂ ਔਖਾ ਵੇਲਾ ਹੈ ਜਿਹਦੇ 'ਚ ਕੋਈ ਕਿਸੇ ਦਾ ਨਹੀਂ ਬਣਦਾ ਜੇ ਤੇਰੇ ਕੋਲ ਕੁਝ ਨਹੀਂ। ਅਤੇ ਇੱਕ ਖਿਆਲ ਕਰ, ਬਾਬਾ ਕਬੀਰ ਜੀ ਨੇ ਬੜਾ ਸੁੰਦਰ ਖਿਆਲ ਦਿੱਤਾ, ਕਹਿਣ ਲੱਗੇ ਜੇ ਸਾਂਭ ਕੇ ਰੱਖਿਆ ਤਾਂ ਇਸ ਸੰਸਾਰ ਦੇ ਜੀਵਨ ਲਈ, ਇੱਥੇ ਜੀਵਨ ਲਈ, ਪਰ ਦੂਜੇ ਪਾਸੇ ਇਹੋ ਹੀ ਸੁਭਾਅ ਇਹੋ ਹੀ ਰਿਵਾਜ਼ ਜਿਹੜਾ ਤੂੰ ਇੱਥੇ ਗਵਾ ਬੈਠਾ ਹੈ, ਸਾਂਭ ਕੇ ਸੰਭਾਲ ਕੇ ਰੱਖਣ ਦੀ ਬਜਾਏ ਦਿਖਾਵਾ ਜ਼ਿਆਦਾ ਕਰ ਰਿਹਾ ਹੈ, ਗਰੀਬ ਹੋ ਰਿਹਾ ਹੈ, ਦੁੱਖ ਅਤੇ ਤਕਲੀਫਾਂ ਅਤੇ ਔਕੜਾਂ ਜੀਵਨ ਵਿੱਚ ਵੱਧ ਰਹੀਆਂ ਨੇ। ਇਸੇ ਤਰ੍ਹਾਂ ਹੁਣ ਆ ਜਾਓ ਦੂਜਾ ਪੱਖ, ਕਹਿਣ ਲੱਗੇ ਮੈਂ ਉਹ ਲੋਕ ਵੀ ਦੇਖਣਾ ਜਿਹੜੇ ਨਾਮ ਧਨ ਦਾ ਵਪਾਰ ਕਰਨਾ ਚਾਹੁੰਦੇ ਨੇ, ਉਹਨਾਂ ਵਿੱਚ ਵੀ ਆਹ ਗੁਣ ਹੋਣੇ ਚਾਹੀਦੇ ਨੇ, ਉਹਨਾਂ ਵਿੱਚ ਵੀ ਜੇ ਇਹ ਗੁਣ ਨਹੀਂ ਤਾਂ ਦਿਖਾਵਾ ਹੈ। ਹੁਣ ਅਗਲਾ ਸਲੋਕ ਪੜ੍ਹੋ, ਕਹਿੰਦੇ ਨੇ ਕਬੀਰ ਬੈਸਨੋ ਹੁਆ ਤੋ ਕਿਆ ਭਾਇਆ। ਉਧਰ ਜੇ ਕੌਡੀ ਕੌਡੀ ਜੋੜ ਕੇ ਲੱਖਾਂ ਕਰੋੜਾਂ ਜੋੜ ਲਏ ਇਕੱਠੇ ਕਰ ਲਏ ਪਰ ਸਾਂਭ ਨਾ ਸਕਿਆ, ਤੇ ਇਹ ਵੀ ਨਾ ਵਿਸ਼ਵਾਸ ਕਰ ਸਕਿਆ ਕਿ ਇਹਨੇ ਤੇਰੇ ਨਾਲ ਨਹੀਂ ਜਾਣਾ, ਇਸ ਸੰਸਾਰ ਦੇ ਜੀਵਨ ਲਈ ਨੇ, ਨਾਲ ਜਾਣ ਲਈ ਨਹੀਂ। ਇੱਕ ਪਾਸੇ ਸੰਸਾਰਿਕ ਦੌਲਤ ਲਈ ਇਹ ਵਿਸ਼ਵਾਸ, ਅਤੇ ਦੂਜੇ ਪਾਸੇ ਕਹਿਣ ਲੱਗੇ ਮੈਂ ਕੀ ਦੇਖਣਾ, ਉਹ ਲੋਕ ਜਿਹੜੇ ਸੰਸਾਰ ਦੀ ਦੌਲਤ ਨਹੀਂ ਪਰ ਨਾਮ ਦੀ ਧਨ, ਨਾਮ ਧਨ ਨੂੰ ਇਕੱਠਾ ਕਰਨਾ ਚਾਹੁੰਦੇ ਨੇ, ਉਹਨਾਂ ਵਿੱਚ ਵੀ ਇਹ ਸੁਭਾਅ ਨਹੀਂ ਬਣ ਰਿਹਾ।
ਉਹ ਵੀ ਦਿਖਾਵਾ ਜਿਹਨੂੰ ਅਸੀਂ ਦੂਜੇ ਲਫ਼ਜ਼ਾਂ 'ਚ ਪਖੰਡ ਕਹਿੰਦੇ ਹਾਂ। ਦਿਖਾਵਾ ਕੀ ਹੈ? ਕਬੀਰ ਵੈਸ਼ਨੋ ਹੁਆ ਤੋ ਕਿਆ ਭਇਆ ਮਾਲਾ ਮੇਲੀ ਚਾਰ। ਵੈਸ਼ਨੋ ਹੋ ਗਿਆ, ਕਾਰੋਬਾਰੀ ਨਾ ਰਿਹਾ, ਤਿਆਗ ਦਿੱਤਾ, ਪਰ ਲੋਕਾਂ ਨੂੰ ਕਿਵੇਂ ਪਤਾ ਲੱਗੇ ਕਿ ਮੈਂ ਤਿਆਗੀ ਹਾਂ? ਉਹ ਵੀ ਦਿਖਾਵਾ ਆ ਗਿਆ। ਚਾਰ ਤਰ੍ਹਾਂ ਦੀ ਮਾਲਾ ਜਿਹੜੇ ਵੈਸ਼ਨਵ ਸਾਧ ਪਾਉਂਦੇ ਨੇ ਉਹਨਾਂ ਦਾ ਰੂਪ ਬਣਾ ਲਿਆ, ਚਾਰ ਤਰ੍ਹਾਂ ਦੀ ਮਾਲਾ ਪਾ ਲਈ, ਮਾਲਾ ਮੇਲੀ ਚਾਰ। ਹੁਣ ਬਾਹਰੋਂ ਤਾਂ ਦਿਸਦਾ ਵੀ ਬੜਾ ਵੀ ਇਨਾਮ ਧੰਨ ਦੀ ਕਮਾਈ ਵਾਲਾ ਹੈ, ਪਰ ਅੰਦਰੋਂ ਸੱਖਣਾ ਹੋ ਚੁੱਕਾ ਹੈ, ਦਿਖਾਵਾ ਜ਼ਿਆਦਾ ਕਰ ਰਿਹਾ। ਜਿਵੇਂ ਸੰਸਾਰਿਕ ਧਨ ਕਮਾਉਣ ਵਾਲਾ ਦਿਖਾਵਾ ਕਰੇਗਾ ਗਰੀਬ ਹੋ ਜਾਏਗਾ, ਉਹਦੇ ਪੱਲੇ ਕੁਛ ਨਹੀਂ ਰਹੇਗਾ। ਇਸੇ ਤਰ੍ਹਾਂ ਨਾਮ ਧਨ ਕਮਾਉਣ ਵਾਲਾ ਜੇ ਕੇਵਲ ਦਿਖਾਵਾ ਕਰੇਗਾ ਪਹਿਰਾਵੇ ਦਾ, ਭੇਖ ਦਾ, ਤੇ ਉਹਦੇ ਪੱਲੇ ਵੀ ਕੁਛ ਨਹੀਂ ਰਹੇਗਾ, ਉਹ ਵੀ ਖਾਲੀ ਹੋ ਜਾਏਗਾ। ਕਹਿਣ ਲੱਗੇ ਮੈਂ ਕੀ ਦੇਖਦਾ ਇੱਥੇ, ਅੱਜ ਦਾ ਸਮਾਜ ਇਹ ਬਣ ਗਿਆ ਹੈ ਕਿ ਜਿਹੜਾ ਸੰਸਾਰਿਕ ਦੌਲਤ ਕਮਾਉਣ ਵਾਲਾ ਹੈ ਉਹ ਸੰਸਾਰਿਕ ਦੌਲਤ ਦਾ ਦਿਖਾਵਾ ਕਰ ਕਰਕੇ ਜੀਵਨ ਦੇ ਪੱਲੇ ਕੁਝ ਨਹੀਂ ਛੱਡਿਆ, ਤੇ ਜਿਹੜਾ ਆਪਣੇ ਆਪ ਨੂੰ ਸਾਧ ਅਖਵਾਉਣ ਵਾਲਾ ਹੈ, ਤਿਆਗੀ ਅਖਵਾਉਣ ਵਾਲਾ ਹੈ, ਉਹਨੇ ਆਪਣੇ ਭੇਖ ਦਾ ਦਿਖਾਵਾ ਕਰਨਾ ਸ਼ੁਰੂ ਕਰ ਦਿੱਤਾ ਵੀ ਇਹ ਬੜਾ ਵੱਡਾ ਮਹਾਂਪੁਰਸ਼ ਆ, ਦੇਖੋ ਜੀ ਲੰਬਾ ਚੋਲਾ ਪਾਇਆ ਹੋਇਆ, ਪੈਰੀ ਖੜਾਵਾਂ ਪਾਈਆਂ ਹੋਈਆਂ ਨੇ, ਪਜਾਮਾ ਪਾਉਂਦਾ ਨਹੀਂ, ਪੱਗ ਗੋਲ। ਮੇਰਾ ਕਹਿਣ ਦਾ ਮਤਲਬ ਉਹ ਜਿਹਾ ਦਿਖਾਵਾ ਕਰਨਾ ਜਿਹਦੇ ਨਾਲ ਮੈਨੂੰ ਕੋਈ ਆਖੇ ਵੀ ਇਹ ਬੜਾ ਵੱਡਾ ਸੰਤ ਹੈ, ਉਹ ਕਹਿੰਦਾ ਸੀ ਬੜਾ ਵੱਡਾ ਧਨੀ ਹੈ, ਮੈਨੂੰ ਇਹ ਨਾ ਸਮਾਜ ਵਿੱਚ ਕੋਈ ਆਖੇ, ਭਾਵੇਂ ਮੇਰੇ ਤੌਫੀਕ ਤੋਂ ਵਾਧੂ ਖਰਚ ਕਰਨਾ ਪਵੇ, ਪਰ ਲੋਕ ਮੈਨੂੰ ਇਹ ਨਾ ਆਖਣ ਵੀ ਇਹਦੇ ਘਰ ਪੈਸਾ ਨਹੀਂ। ਅਤੇ ਇਹੋ ਗੱਲ ਸਾਧ ਵਿੱਚ ਆ ਗਈ, ਉਹ ਕਹਿੰਦਾ ਭਾਵੇਂ ਮੇਰੇ ਪੱਲੇ ਕੁਝ ਨਾ ਹੋਵੇ ਪਰ ਮੈਨੂੰ ਲੋਕ ਇਹ ਨਾ ਆਖਣ ਕਿ ਇਹਦੇ ਕੋਲ ਕੁਝ ਨਹੀਂ। ਉਹ ਨਾਮ ਦਾ ਭੇਖ ਦਾ ਦਿਖਾਵਾ ਕਰ ਰਿਹਾ, ਉਹ ਦੌਲਤ ਦਾ ਦਿਖਾਵਾ ਕਰ ਰਿਹਾ, ਸਾਡੇ ਲਈ ਤਾਂ ਦੋਨੋਂ ਇੱਕੋ ਹੋ ਗਏ, ਨਾ ਉਹ ਅਮੀਰ ਰਿਹਾ ਨਾ ਉਹ ਵੀ। ਉਹਨੇ ਵੀ ਆਪਣੀ ਸਾਰੀ ਬਰਕਤ ਗੁਆ ਲਈ, ਇਹਨੇ ਵੀ ਸਾਰੀ ਬਰਕਤ ਗੁਆ ਲਈ। ਕਹਿਣ ਲੱਗੇ ਕਬੀਰ ਵੈਸ਼ਨੋ ਹੁਆ ਤੋ ਕਿਆ ਭਇਆ ਕਿਆ ਭਇਆ ਮਾਲਾ ਮੇਲੀ ਚਾਰ। ਬਾਹਰ ਦਿਸੇ ਬਾਹਰ ਕੰਚਨ ਬਾਰਹਾ, ਬਾਹਰੋਂ ਤਾਂ ਇੰਨੀ ਚਮਕ ਦਮਕ ਆਪਣੀ ਬਣਾਈ ਹੋਈ ਹੈ ਭੇਖ ਦੀ ਕਿ ਮਨ ਨੂੰ ਚਮਕ ਨਾਲ ਇਹ ਸਾਬਤ ਕਰਨਾ ਚਾਹੁੰਦਾ ਕਿ ਮੈਂ ਬਾਰਾਂ ਵੰਨੀ ਦਾ ਸੋਨਾ, ਕਿਉਂਕਿ ਸੋਨੇ ਦੇ ਵਪਾਰੀ ਜੇ ਬਾਰਾਂ ਵਾਰੀ ਕੁਠਾਲੀ ਵਿੱਚ ਸੋਨਾ ਪਾਉਣ ਤਾਂ ਉਹ ਸਮਝਦੇ ਨੇ ਵੀ ਹੁਣ ਉਹ ਬਿਲਕੁਲ ਸ਼ੁੱਧ ਹੋ ਗਿਆ, ਇਹ ਸ਼ੁੱਧ ਸੋਨਾ। ਅਤੇ ਇੱਥੇ ਵੀ ਲਫ਼ਜ਼ ਵਰਤੇ ਹੈ ਬਾਹਰ ਕੰਚਨ ਬਾਰਹਾ, ਬਾਹਰੋਂ ਤਾਂ ਕੰਚਨ ਸੋਨਾ ਇੰਨੀ ਚਮਕ ਬਣਾਈ ਬੈਠਾ ਕਿ ਮੈਂ ਬਾਰਾਂ ਵੰਨੀ ਦਾ ਸੋਨਾ। ਅੱਜ ਦਾ ਸਾਧ ਵੀ ਬਾਹਰੋਂ ਆਪਣਾ ਭੇਖ ਇੰਨਾ ਚਮਕ ਦਮਕ ਬਣਾਈ ਬੈਠਾ ਹੈ ਕਿ ਮੈਂ ਤਾਂ ਬਾਰਾਂ ਵੰਨੀ ਦਾ ਸਾਧ, ਬਾਰਾਂ ਵੰਨੀ ਦਾ ਸੋਨਾ, ਪਰ ਪਿੱਤਰ ਭਰੀ ਭੰਗਾਰ ਅੰਦਰੋਂ ਖੋਟਾ ਹੈ, ਜੋ ਚਮਕ ਅੰਦਰ ਹੋਣੀ ਚਾਹੀਦੀ ਸੀ ਉਹ ਨਹੀਂ। ਜਿਵੇਂ ਉਹ ਆਪਣਾ ਧਨ ਲੁਟਾ ਬੈਠਾ ਹੈ ਅਤੇ ਗਰੀਬ ਹੈ, ਇਸੇ ਤਰ੍ਹਾਂ ਇਹ ਆਪਣਾ ਧਨ ਲੁਟਾ ਬੈਠਾ ਹੈ ਅਤੇ ਗਰੀਬ ਹੈ, ਦੋਨਾਂ ਦੇ ਪੱਲੇ ਹੀ ਕੁਝ ਨਹੀਂ ਰਿਹਾ। ਇਸੇ ਲਈ ਬਾਬਾ ਕਬੀਰ ਕਹਿੰਦੇ ਨੇ ਬਾਹਰ ਕੰਚਨ ਬਾਰਹਾ ਕੰਚਨ ਬਾਰਹਾ ਭੀਤਰ ਭਰੀ ਭੰਗਾ। ਚਲਤੀ ਪਾਰ ਨਾ ਕੁਛ ਮਿਲਿਆ, ਦੋਨੋਂ ਹੀ ਗਰੀਬ ਹੋ ਗਏ। ਚਲਤੀ ਪਾਰ ਨਾ
कछ मिलिया संसारिक धन भी होवे जिहड़ा मशक्कत नाल कमाया होवे, नाम धन भी होवे जिहड़ा गुणां दा धन है जिहड़ा मशक्कत नाल कमाया होवे। जिन्नी नाम ध्याया गए मशक्कत घाल। यह भी सांभिया जाए, दिखावा ना बने, अपनी अमीरी दा दिखावा ना बने, ते वह भी सांभिया जाए अपने पखंड दा ते भेख दा दिखावा बना के दुनिया अंदर प्रभाव बनाने की कोशिश ना की होए, ता ही मनुख इधरों ते उधरों अमीर हो सकता है। इन शब्दों नाल खिमादा जा चुका। फतेह बुलाओ, वाहिगुरु जी का खालसा, वाहिगुरु जी की फतेह।